ਹੈਲੋ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੇ ਕੋਲ ਆਈ ਹੈ ਬੱਸ ਟਾਟਾ 2022 ਮਾਡਲ 56 ਸੀਟਰ। ਦੋਸਤੋ ਇਹਦੇ ਵਿੱਚ ਤੁਸੀਂ ਗੇਜਾਂ ਚੋਂ ਦੇਖ ਸਕਦੇ ਹੋ, ਇਹਦੇ ਵਿੱਚ ਏਸੀ ਪ੍ਰੋਬਲਮ ਹੈ, ਇਹਦਾ ਗੈਸ ਸਰਕਲ ਨਹੀਂ ਕਰ ਰਹੀ। ਤੁਸੀਂ ਦੇਖ ਸਕਦੇ ਹੋ ਗੇਜਾਂ ਬਿਲਕੁਲ ਨਹੀਂ ਅਪ ਹੋ ਰਹੀਆਂ। ਤੇ ਆਪਾਂ ਚੈੱਕ ਕੀਤਾ ਇਹਦੀ, ਆ ਤੁਸੀਂ ਸਾਹਮਣੇ ਦੇਖ ਰਹੇ ਹੋ ਡਰਾਇਰ ਚੋਕ ਆ, ਇੱਕ ਪਾਸੇ ਕੂਲ ਆ ਇੱਕ ਪਾਸੇ ਗਰਮ ਆ, ਤੇ ਮਤਲਬ ਗੈਸ ਸਰਕਲ ਨਹੀਂ ਕਰ ਰਹੀ। ਇਹਦਾ ਮਤਲਬ ਇਹ ਏਸੀ ਡਰਾਇਰ ਫਿਲਟਰ ਇਹਦਾ ਚੋਕ। ਆਪਾਂ ਨਵਾਂ ਡਰਾਇਰ ਫਿਲਟਰ ਇਹਨੂੰ ਫਿਕਸ ਕਰਾਂਗੇ, ਪੁਰਾਣੇ ਨੂੰ ਰਿਮੂਵ ਕਰ ਲਿਆ ਆਪਾਂ ਤਾਂ ਨਵਾਂ ਫਿਕਸ ਕਰਾਂਗੇ। ਤੇ ਇਸ ਕਰਕੇ ਅੰਦਰ ਕੂਲਿੰਗ ਨਹੀਂ ਹੋ ਰਹੀ ਤੇ ਥੋੜ੍ਹੇ ਟਾਈਮ ਬਾਅਦ ਏਸੀ ਇੰਜਨ ਟਰਿਪ ਹੋ ਜਾਂਦਾ ਵਾ। ਤੇ ਤਾਂ ਕਰਕੇ ਆਪਾਂ ਚੈੱਕ ਕੀਤਾ ਤੇ ਇਹਦੀ ਡਰਾਇਰ ਚੋਕ ਆ, ਤੇ ਆਪਾਂ ਡਰਾਇਰ ਨਵੀਂ ਫਿਕਸ ਕਰ ਦਿੱਤੀ ਹੈ ਜਿਵੇਂ ਖੁੱਲੀ ਸੀ ਦੋਸਤੋ। ਤੇ ਇਸ ਤੋਂ ਬਾਅਦ ਇਹਨੂੰ ਪ੍ਰੈਸ਼ਰ ਲੀਕੇਜ ਚੈੱਕ ਕਰਕੇ ਆਪਾਂ ਗੱਡੀ ਸਟਾਰਟ ਕੀਤੀ ਹੋਈ ਆ ਤੇ ਹੁਣ ਗੈਸ ਸਰਕਲ ਕਰ ਰਹੀ ਆ। ਤੇ ਉਮੀਦ ਆ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।